ਜਿਹੜਾ ਮੀਂਹ ਦਾ ਸਾਰੇ ਪਿੰਡ ਦਾ ਪਾਣੀ ਹੈ ਜੀ, ਉਰੇ ਆ ਕੇ ਖੜਦਾ ਜੀ, ਉਹ ਘਰਾਂ ਦੇ ਵਿੱਚ ਭਰਦਾ ਪਾਣੀ, ਤਾਂ ਕਰਕੇ ਜਦੋਂ ਗਾਹਾਂ ਕੋਈ ਸਮੱਸਿਆ ਨਹੀਂ। ਇਸ ਕਰਕੇ ਇਹ ਜ਼ਮੀਨ ਨੂੰ ਅਸੀਂ ਕਹਿੰਦੇ ਹਾਂ ਵੀ ਪ੍ਰਸ਼ਾਸਨ ਦੇ ਸਹਿਬ ਨਾਲ ਇਹ ਜ਼ਮੀਨ ਨੂੰ ਛੱਡ ਕੇ ਪਾਣੀ ਦੀ ਨਿਕਾਸੀ ਦਾ ਇਹ ਪ੍ਰਬੰਧ ਕੀਤਾ ਜਾਂਦਾ ਜੀ। ਟੈਂਕੀ ਚ ਨਾ ਪਵੇ ਪਾਣੀ, ਬਾਰਡਰ ਪਾਸਾ ਨਹੀਂ, ਮੋਟਰ ਦਾ ਤੇ ਲਵੇ ਮੋਟਰ ਇੱਕ ਕਿੱਲੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਪ੍ਰਬੰਧਕ ਆਪਣੇ ਪਹੁੰਚ ਚੁੱਕੇ ਨੇ ਜੀ, ਸੈਕਟਰੀ ਸਾਹਿਬਾਨ ਬੋਲੀ ਸ਼ੁਰੂ ਹੋਣ ਜਾ ਰਹੀ ਹੈ। ਸਾਰੇ ਹੀ ਬੇਨਤੀਆਂ, ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਭਾਈ ਬੋਲੀ ਦੇ ਵਿੱਚ ਪਹੁੰਚੋ ਜੀ। ਭੂਆ ਵੀ ਚੱਲਦੀਆਂ ਨੇ ਕਿ ਨਾ ਚੱਲਦੀਆਂ ਨੇ? ਜੰਗਲ ਬਣਾਵਾਂਗੇ ਵੀ ਉਹ ਇੱਕ ਕਨਾਲ ਚੱਲ ਉਹਨਾਂ ਨੂੰ ਉਸ ਤਰੀਕੇ ਨਾਲ ਦਿੱਤੀ ਜਾਵੇ ਜੀ। ਇਹਦੀ ਬੋਲੀ ਬੋਲੀ ਬਣਾਈ ਆ। ਕੋਈ ਮਰਜ਼ੀ ਲਵੇ ਨਾ ਲਵੇ ਲਤਾ ਦੋ ਕਿੱਲਿਆਂ ਦੀ। ਨਾ ਯਾਰ ਇੱਕ ਪੱਖ ਨੂੰ ਪੀਨੇ ਆ ਪਾਣੀ ਸਭ ਨਾ ਬੋਲੀ ਬੋਲੀ ਨੂੰ ਪਹਿਲਾਂ ਕਿਵੇਂ ਪਾਣੀ ਨਹੀਂ ਪੈਣਾ, ਲਵੇ ਨਾ ਲਵੇ ਝੱਗ ਦੀ ਸਾਰਾ ਗੰਦ ਦੂਜੀ ਕੈਪੀ ਕੀਤੀ ਹੈ। ਸੀਵਰੇਜ ਬਲੌਕ ਹੈ ਜੀ, ਸਾਰਾ ਬਲੌਕ ਹੈ। ਇੰਨੀ ਲਾ ਲਓ ਜੀ, ਜੇ ਤਾਂ ਕੈਂਚ ਚੱਪਦੀ ਹੈ ਤਾਂ ਪਾਣੀ ਖਿੱਚਦੀ ਨਹੀਂ, ਪਾਣੀ ਖਿੱਚਦੀ ਨਹੀਂ। ਉਹ ਆਹ ਗੱਲ ਹੈ, ਇਹ ਤਾਂ ਬਲੌਕ ਨੇ ਜੀ, ਬੰਦ ਹੋ ਰਹੀਆਂ ਨੇ। ਨਾਲਾ ਪਾਣੀ ਜਦੋਂ
ਇਹ ਖੇਤਾਂ ਬਿਜਲੀ ਹੈ ਜੀ, ਜਦੋਂ ਮੀਂਹ ਪੈ ਜਾਂਦਾ ਖੇਤਾਂ 'ਤੇ ਪਾਣੀ ਛੱਡ ਦਿੰਦੇ ਨੇ ਝਾ, ਉਹ ਸਾਰੀ ਰੇਗੜ ਨਾਲ ਸਾਰੀਆਂ ਬਲੌਕ ਹੋਈਆਂ ਪਈਆਂ, ਪਾਣੀ ਤਾਂ 5 ਪਿੰਡ ਦਾ ਪਾਣੀ ਆਊਗਾ, ਉਧਰ ਸਿਗਰੇ ਨਹੀਂ ਬੰਦਾ ਪਾਣੀ ਤਾਂ ਕਰਨਾ ਕੋਈ ਸਾਨੂੰ ਕੀਤੇ ਉਹ ਕੀਤੇ ਜੀ ਜਾਣਗੇ ਪਾਣੀ ਇਹਦਾ ਪਹਿਲਾਂ ਚੈੱਕ ਕਰਨਾ ਪਊਗਾ, ਇਹਦਾ ਪਹਿਲਾਂ ਚੈੱਕ ਕਰਨਾ ਪਊਗਾ ਵੀ ਚੱਲਦੀਆਂ ਨੇ ਕਿ ਨਾ ਚੱਲਦੀਆਂ ਨੇ, ਹੋਰ ਕਿੱਲਾ ਰੁਕਿਆ ਜਾਂਦਾ ਇਹੀ ਪਾਣੀ ਦਰਖਤ ਮਤਲਬ ਜੰਗਲ ਬਣਾਵਾਂਗੇ ਵੀ ਉਹ ਇੱਕ ਕਨਾਲ ਚੱਲ ਉਹਨਾਂ ਨੂੰ ਉਸ ਤਰੀਕੇ ਨਾਲ ਦਿੱਤੀ ਜਾਵੇ ਜੀ, ਪਿਛਲੀ ਵਾਰੀ ਕੱਢੀ ਹੈ ਇਹਦੀ ਬੋਲੀ ਨਾ ਕਰੋ ਜੀ, ਅੱਜ ਤੁਸੀਂ ਆਪਦੀ ਅੱਗੇ ਸੈਟਿੰਗ ਕਰ ਲਿਓ, ਦੋ ਜਰਨਲ ਨੇ ਇੱਕ ਐਸੀ ਹੈ, ਤਿੰਨੇ ਟੱਕਰੇ ਪਰਖਾ ਦੇਣੇ ਜਰਨਲ ਚ ਹੀ ਆ ਗਏ ਮਤਲਬ। ਪਿਛਲੇ ਸਾਲ ਸਮਾਂ ਵੀ ਬਹੁਤ ਹੀ ਨਾ ਸਮਾਂ ਵੀ ਜ਼ਿਆਦਾ ਰਹਿੰਦਾ ਸੀ, ਹੁਣ ਦੋ ਮਿੰਟ ਕਰ ਲਓ ਘੱਟ ਕੇ ਤਾਂ ਦੇ ਨਹੀਂ ਸਕਦੇ।
ਪਿਛਲੇ ਸਾਲ ਤਾਂ ਹਟ ਗਈ ਪਿਛਲੇ ਸਾਲ ਤਾਂ ਅਮਨਦੀਪ ਸਿੰਘ ਜੰਗਲੀ ਪਾਲਕ ਬਹੁਤ ਹੋਇਆ ਤੁਸੀਂ ਘੱਟ ਚੇਂਜ ਕਰ ਦੋ ਕੋਈ ਮਰਜ਼ੀ ਕਰ ਚਲੋ ਕਰਨਾ ਸਾਢੇ ਤਿੰਨ ਲੱਖ ਏਸੀ ਦੇ ਕੇ ਜਰਨਲ ਦੀ ਹੋਣਾ ਏਸੀ ਕਰਤਾ ਸੀ ਏਸੀ ਕਰਤਾ ਗੱਡੀ ਏਸੀ ਕਰਤਾ ਹੋ ਕਿੰਨਾ ਟਾਈਮ ਦੀ ਬੜਾ ਪਹਿਲਾ ਸੀ ਉਹ ਬੋਲੀ ਪਿੱਛੇ ਕਹਿੰਦੇ ਬੋਲੀ ਦੇ ਮੈਨੂੰ ਆਏ ਕਹਿੰਦੀ ਵੈਸੇ ਦੇ ਯਾਰ ਦੋ ਬੋਲੀਆਂ 100-100 ਰੁਪਏ ਵਧਾ ਕੇ ਤੋੜਾ ਕੇ ਹਰਮੇਕ ਸਿੰਘ 95 ਸੌ 100 ਜਦੋਂ
ਆਇਆ ਬਾਬਾ ਸਰ ਜੀ ਜਿਹੜਾ ਸਰ ਆ ਗਿਆ ਜੀ ਕਿਤੇ ਬਣ ਜਾਂਦਾ ਹੈ ਦੋ ਹੀ ਬੱਚੇ ਜੀ ਮੇਰਾ।